सारी संगता दोए हाथ जोड़ सावधान एकाग्रचित हो गए। शब्द गुरु श्री गुरु ग्रंथ साहिब जी दे शब्द स्वरूप जते अंतर दे होए श्री गुरु नानक देव जी दे बख्शिश कीते हुए मंदिर अपने रूहां दे भले लई परलोक सुधार चुकी रूहां दी आत्मिक शांति लई बच्चे बच्चियां दे उच्चे सुचे उजड़े भविख लई पिंड समुचा समाज अते खालसा पंथ दी चढ़दी कला लई सारे संसार विच शांति ते तरक्की दी भावना नूं मुख रखते हुए श्री गुरु नानक देव जी दे बख्शे हुए मंत्रां दा जाप जपना करिए जी। एक ओंकार सतनाम करता पुरख निर्भाव निर्वैर अकाल मूर्त अजूनी सैभं गुरप्रसाद वाहे गुरु वाहे गुरु वाहे गुरु वाहे गुरु वाहे गुरु। तन तन छत्र चबर तख्त दे मालिक बाणी के बोहित सारी मुक्ता दे सांझे ज्ञान दाता पतित पावन भगत वशर अंतरजाम्य गरीब माज सतगुरु साहेब श्री गुरु ग्रंथ साहिब जी दी परम पवित्र हजूरी अंदर जुड़ बैठे गुरु जी की साजी नवाजी इलाका निवासी सात संग जीओ गुरु जी के खास रूप खालसा सात संग जी सतसंगी जनों बड़भागे हो गुरु पातशाह ने रहमत करके इस नगर की संगतां दे अरदास बेनती सुनदिया होया एक रोजा कीर्तन समागम की रात बरसी। कीर्तन निष्काम कीर्तनी वालों जथे की सेवा निभाई जा रही है कीर्तन की जिन्हों प्रोजैक्ट राही आप जी के रूप रूप करके गुरबाणी के अर्थ गुरबाणी मगर बोलने की सहूलत गुरु पातशाह ने बख्शिश की सेवा लै रहा है। प्रबंधकी जना ने चंगा लंगर का सिस्टम रख्या होया साउंड लिया हुई है नाल नाल पार्किंग का इंतजाम किया है जो कुछ भी ठंडे जल है जोड़ा घर है जो एक गुरु घर च सहूलत होनी चाहिए वो पूरी कीतियां हुई चल रहे कीर्तन च थोड़े चिर दास आप जी की सेवा की हुक्म होया। खास करके असं बेनती करते हैं जिन्हें भी नौजवान पिंड के बच्चे ने उन्हों की सानू बड़ी लोड़ है सानू नहीं कौम नू लोड़ है चाहे नौजवान बेटियां ने साडियां चाहे बच्चे ने। दूसरी एक बेनती है कि गुरु पातशाह सानू बार बार एक चेता कराते हैं कि थोड़ा मनुखा जन्म का प्रयोजन की है भाव परमात्मा ने सानू मनुख जून विच क्यों भेजा यह गल सानू रोज सिखा दर्शाई जाती है श्री गुरु ग्रंथ साहिब जी वालों नितनेम अपने लह राज साहब भई प्राप्त मानुख देहोरी है गोविंद मिलन की एह तेरी सिद्धी जी गल है कोई इहदे च बहुता वह नहीं है कि गल बहुत औखी है जिहड़ी साडी समझ च नहीं आई हजे तक नाल नाल सानू यह भी दस्या जाता कि जे तू इस जून तो उखड़ गया तो तेरे सामने दूसरे पशुओं की जूना है पक्षियों की जूना है वो किस तरीके अपना जीवन तय कर दे तेन देख सकेगा जे तू हूँ ये काम ना किया इस जन्म ने सफल करने का जतन ना किया नगुरेपणे की जूठ ना लाई तो गुरु के बचना की पालना ना की तू जी तो सकता है एक तो तेन जीण की जाच नहीं रहेगी दूसरा तू मरेगा जिदा मरना है मरेगा
ਉਦੋਂ ਬਾਅਦ ਤੈਨੂੰ ਕਾਫੀ ਲੰਮੇ ਸਮੇਂ ਤੱਕ ਬੰਦੇ ਦੀ ਜੂਨ ਨਹੀਂ ਮਿਲੇਗੀ, ਡੰਗਰਾਂ ਦੀਆਂ ਤੇ ਪਸ਼ੂ ਪੰਛੀਆਂ ਦੇ ਜੂਨਾਂ ਚ ਜਾਏਗਾ। ਇਹ ਗੱਲ ਵੀ ਦੱਸੀ ਹੋਈ ਸੀ। ਸਪਸ਼ਟ ਲਿਖਿਆ ਹੋਇਆ ਹਰੀ ਭਾਈ ਗੋਬਿੰਦ ਨਾਮ ਮਤ ਵਿਸਰੇ, ਤੈਨੂੰ ਪਰਮਾਤਮਾ ਦਾ ਨਾਮ ਨਾ ਕਦੇ ਭੁੱਲ ਜਾਏ। ਪਸ਼ੂ ਨਾਮ ਨਹੀਂ ਜਪ ਸਕਦੇ, ਪਸ਼ੂ ਸੰਗਤ ਨਹੀਂ ਕਰ ਸਕਦੇ, ਪਸ਼ੂ ਸੇਵਾ ਨਹੀਂ ਕਰ ਸਕਦੇ ਕਿਸੇ। ਤੂੰ ਮਨੁੱਖ ਹੈ, ਤੂੰ ਬਹੁਤ ਕੁਛ ਕਰ ਸਕਦਾ। ਇਸ ਕਰਕੇ ਹਰੀ ਭਾਈ ਗੋਬਿੰਦ ਨਾਮ ਮਤ ਵਿਸਰੇ, ਅੰਤ ਕਾਲ ਜੋ ਲਕਸ਼ਮੀ ਸਿਮਰੈ, ਜੇ ਤੈਨੂੰ ਮਰਨ ਲੱਗਿਆ ਪੈਸੇ ਧੇਲੇ ਦਾ ਚੇਤਾ ਰਹਿ ਗਿਆ ਮਨੁੱਖਾ, ਕਿਉਂਕਿ ਡੰਗਰਾਂ ਨੂੰ ਤਾਂ ਪੈਸੇ ਦੀ ਲੋੜ ਨਹੀਂ, ਨਾ ਉਹਨਾਂ ਨੂੰ ਏਟੀਐਮ ਦੀ ਲੋੜ ਹੈ, ਨਾ ਉਹਨਾਂ ਨੂੰ ਜ਼ਮੀਨ ਦੀ ਲੋੜ ਹੈ, ਤੈਨੂੰ ਲੋੜ ਹੈ। ਪਰ ਜੇ ਤੂੰ ਇਸੇ ਚੱਕਰ ਵਿੱਚ ਰਹਿ ਗਿਆ ਸਾਰੀ ਜ਼ਿੰਦਗੀ, ਪੈਸੇ ਦੇ ਚੱਕਰ 'ਚ ਜ਼ਿੰਦਗੀ ਲੰਘਾਉਣ ਲੱਗਿਆ, ਐਸੀ ਚਿੰਤਾ ਮੈਂ ਜੇ ਮਰੈ ਸਰਪ ਜੌਨ ਬਲ ਬਲ ਉਤਰੈ, ਤੂੰ ਸੱਪ ਦੀ ਜੌਨ 'ਚ ਜਾਏਗਾ। ਹੁਣ ਦੁੱਖ ਇਹ ਹੈ ਵੀ ਸਾਡੇ ਪੰਜਾਬ ਵਿੱਚ ਸਿੱਖਾਂ ਨੇ ਬਿਲਕੁਲ ਗੁਰੂ ਗ੍ਰੰਥ ਸਾਹਿਬ ਦਾ ਕੋਈ ਸਤਿਕਾਰ ਨਹੀਂ ਰੱਖਿਆ, ਉਹਦੇ 'ਚ ਸਾਡਾ ਵੀ ਕਸੂਰ ਹੈ। ਕੋਈ ਚੰਗਾ ਗ੍ਰੰਥ ਹੀ ਨਹੀਂ ਬਣਾਇਆ, ਉਹਦੀ ਚੰਗੀ ਰਿਸਪੈਕਟ ਨਹੀਂ ਕੀਤੀ, ਉਹਦੀ ਯੋਗਤਾ ਨਹੀਂ ਦੇਖੀ। ਰੱਖਣੀ ਦੇਖਣੀ ਕਿਨਾ ਸੀ, ਅਸੀਂ ਤਾਂ ਅੰਨੇ ਸੀ, ਸਾਨੂੰ ਕਿਵੇਂ ਪਤਾ ਸੀ ਵੀ ਇਹ ਗ੍ਰੰਥੀ ਸਿੰਘ ਇਹਦੇ 'ਚ ਕੀ ਕਾਬਲੀਅਤਾਂ ਹੋਣੀਆਂ ਚਾਹੀਦੀਆਂ ਨੇ। ਇਹ ਤਾਂ ਕੌਮ ਦੇ ਆਗੂਆਂ ਨੂੰ ਫਿਕਰ ਸੀ, ਉਹਨੇ ਸਾਰਾ ਸਿੱਕੇ 'ਤੇ ਟੰਗ ਦਿੱਤਾ ਕੰਮ, ਸਿੱਖ ਨੂੰ ਮੁੱਢਲੀ ਵਿਚਾਰਧਾਰਾ ਵਿੱਚ ਲਿਆਉਣ ਦਾ ਯਤਨ ਨਹੀਂ ਕੀਤਾ ਗਿਆ, ਅਤੇ ਸਿੱਖ ਹੌਲੀ ਹੌਲੀ ਆਪਣੀ ਲਹਿਰ ਤੋਂ ਉੱਖੜ ਕੇ ਕਬਰਾਂ 'ਤੇ ਮੱਥਾ ਟੇਕਣ ਲੱਗ ਪਿਆ, ਧਾਗੇ 'ਤੇ ਬਿੱਤਾਂ 'ਚ ਫਸ ਗਿਆ, ਜੰਤਰਾਂ ਮੰਤਰਾਂ ਵੱਲ ਤੁਰ ਪਿਆ। ਐਸੇ ਨਗਰ ਵਿੱਚ ਪੰਜ ਗੁਰਦੁਆਰੇ ਨੇ, ਇਹ ਗੁਰਦੁਆਰਾ ਸਾਹਿਬ ਬਾਹਰ ਹੈ, ਉੱਥੇ ਇੱਕ ਜਗ੍ਹਾ ਹੈ, ਇਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ। ਜਗ੍ਹਾ ਭੇਰੂ ਦੀ, ਪਤਾ ਨਹੀਂ ਕੌਣ ਭੇਰੂ ਵਾਲਾ, ਕੌਣ ਹੈ ਕੌਣ ਨਹੀਂ ਹੈ। ਤੇ ਮੈਨੂੰ ਬੱਚੇ ਕਹਿੰਦੇ ਨੇ ਵੀ ਜਦੋਂ ਇਹ ਸੰਗਤ ਉੱਥੇ ਜਾਂਦੀ, ਉੱਥੇ ਜ਼ਿਆਦਾ ਜਾਂਦੀ ਇਹਨਾਂ ਗੁਰਦੁਆਰਿਆਂ ਨਾਲ, ਕਿਉਂਕਿ ਇਹਨਾਂ ਦਾ ਜਗ੍ਹਾ ਨਾਲ ਬੜਾ ਇੰਟਰਸਟ ਹੁੰਦਾ ਇਹਨਾਂ, ਵੀ ਇਹਦਾ ਜਗ੍ਹਾ ਨਾਲ ਕਦੇ ਉੱਥੇ ਅਲੱਗ ਪਿੰਡ ਹੈ, ਹੋਰ ਘੁੰਮਲੀ ਉੱਥੇ ਬਾਬਾ ਚੱਠੇ ਦੀ ਜਗ੍ਹਾ ਹੈ, ਇੱਥੇ ਭੈਰੂਆਣੇ ਦੀ ਜਗ੍ਹਾ ਹੈ। ਹੁਣ ਉਹ ਲੋਕ ਜਿਹੜੇ ਜਾਂਦੇ ਨੇ, ਜਿਹਨਾਂ ਨੂੰ ਨਹੀਂ ਅਸੀਂ ਕੁਛ ਵੀ ਦੱਸ ਸਕੇ, ਉਹ ਪਹਿਲਾਂ ਮੱਥਾ ਟੇਕਦੇ ਨੇ ਭੈਰੂਆਣੀ ਨੂੰ, ਫਿਰ ਗੁਰਦੁਆਰੇ ਵੱਲ ਜਾ ਕੇ ਮੱਥਾ ਟੇਕਦੇ ਨੇ। ਮੈਨੂੰ ਕੋਈ ਇਤਰਾਜ਼ ਨਹੀਂ, ਇਹਨੇ ਭੈਰੂਆਣਾ ਵੀ ਮੱਥਾ ਟੇਕ ਲਿਆ, ਗੁਰਦੁਆਰੇ ਵੀ ਮੱਥਾ ਟੇਕ ਦਿੱਤਾ, ਪਰ ਸ਼ਰਾਫ ਵੀ ਨਹੀਂ ਛੱਡੀ, ਸਮਾਗਮ ਵੀ ਕਰ ਲਏ। ਆ ਹੁਣ ਜੇ ਸੰਗ ਚੱਲਣਾ, ਦੇ ਨੇ ਕਰੋੜਾਂ ਰੁਪਈਏ ਲਾ ਦੇਣੇ, ਮੈਂ ਦਿਨੇ ਵੀ ਕਿਤੇ ਬੇਨਤੀ ਕਰਕੇ ਆਇਆ ਵੀ ਕਦੇ ਵੀ ਨਹੀਂ ਬਾਬਾ ਨਾਨਕ ਜੀ ਕਹਿ ਸਕਦੇ ਵੀ ਸਿੱਖੋ ਮੇਰਾ ਕੋਈ ਸਪੈਸ਼ਲ ਚੋਲਾ ਹੈ ਜਿਹੜਾ ਤੁਸੀਂ ਦੇਖਣ ਆਇਆ ਕਰੇ, ਉਹ ਨਹੀਂ ਕਹਿ ਸਕਦੇ। ਜੇ ਉਹਨਾਂ ਦੀ 70-69 ਸਾਲ ਦੀ ਉਮਰ ਹੈ, ਤੇ 69 ਸਾਲ ਦੀ ਉਮਰ 'ਚ ਉਹਨੇ ਕਿੰਨੇ ਚੋਲੇ ਲਾਏ ਹੋਣਗੇ, ਕਿੰਨੇ ਬਦਲੇ ਹੋਣਗੇ, ਇੱਕੋ ਚੋਲੇ ਨਾਲ ਤਾਂ ਨਹੀਂ ਕੰਮ ਚੱਲਿਆ, ਉਹ ਸਾਰੇ ਅਹਿਮੀਅਤ ਸੀ ਉਹਨਾਂ ਦੀ, ਸਾਰਿਆਂ ਦੀ ਪ੍ਰੈਫਰੈਂਸ ਸੀ ਸਾਡੇ ਵਾਸਤੇ, ਪਰ ਨਹੀਂ, ਉਹਨੇ ਸਾਨੂੰ ਇਹ ਗੱਲ ਤੋਂ ਰੋਕ ਦਿੱਤਾ। ਉਹਨੇ ਕਿਹਾ ਵੀ ਮੇਰਾ ਹਿਰਦਾ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹਦੇ 'ਚ ਸਾਨੂੰ ਗਿਆਨ ਮਿਲੇਗਾ, ਨਾ ਭੈਰੋ ਵਾਲਾ ਸਾਨੂੰ ਗਿਆਨ ਦੇਵੇਗਾ, ਨਾ ਕੋਈ ਚੱਠਾ ਸਾਨੂੰ ਗਿਆਨ ਦੇਵੇਗਾ, ਗਿਆਨ ਸਾਨੂੰ ਦੇਵੇਗਾ ਸ੍ਰੀ ਗੁਰੂ ਗ੍ਰੰਥ ਸਾਹਿਬ। ਗਿਆਨ ਗੁਰੂ ਆਤਮਾ ਉਪਦੇਸੋ, ਨਾਮ ਬਹੁਤ ਲਗਾਓ। ਹੁਣ ਜਿਹੜੀ ਨਾਮ ਦੀ ਇੰਨੀ ਮਹਿਮਾ ਕੀਤੀ ਹੈ, ਇੱਥੇ ਮਹਾਂਪੁਰਖ ਹੁੰਦੇ ਸਨ, ਉਹ ਕਹਿੰਦੇ ਹੋਏ ਸਨ ਪੰਜਵਾਂ ਵੇਦ ਨਾਮ ਦਾ ਅਜਹਾਰ ਪੜ੍ਹਿਆ ਸੁਣਿਆ ਮਾਰਫਤ ਨਸੀਬ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਰਮਾਇਆ ਜੀ ਸ਼ਬਦ ਵਰਤਦੇ ਹੁੰਦੇ ਸਨ। ਚਾਰ ਵੇਦ ਹਿੰਦੂਆਂ ਦੇ, ਉਹਨੇ ਕਹਿਣਾ ਪੰਜਵਾਂ ਵੇਦ ਨਾਮ ਦਾ ਅਜਹਾਰ, ਉਹਨਾਂ ਵੇਦਾਂ 'ਚ ਜੁਜਰ ਹੈ, ਅਥਰਵਣ ਹੈ, ਸ਼ਾਮ ਹੈ, ਅਤੇ ਨਾਲ ਨਾਲ ਰਿਗ ਵੇਦ ਹੈ,
किसी च जंतर मंत्रा का बहुत बोलियत है, किसी च दवाई बूटी का बड़ा विशेष है, किसी च जुगां का प्रमाण दिता होया। सो जिन्ना चिर तक तुसी लोग ये गल समझते नहीं कि सिखां दा गुरु कौन है, गुरु तो बिना आधार नहीं हो सकता। साडी आम कहावत सी कि शाह बिना पत नहीं ते गुरु बिना गत नहीं। हुण हिंदुआं दे तां लखां गुरु सन, सिखां दा तां गुरु गुरु नानक जी तो लैके गुरु गोबिंद राय तक, गुरु गोबिंद सिंह तक इको गुरु रहा। इन्हां दे दो गुरु होए नहीं। जे किसी ने गुरु बनने का जतन किया तो सिख बड़े सियाने से उन्होंने परा मारिया भगा के जागदे जो जिनी मर्जी करामात है। 72 करामात राम राय ने दिखाईया, 72 करामात। अज तुसी किसे बाबे नूं इह वी नहीं पुछिया कि बकरा मरिया वा जींदा कर सकता, राम राय ने बकरा मरिया वा जींदा किया होया। तुसी किसे बाबे नूं इन्नी भी पुछण जोगी थोड़ी ताकत नहीं रही भैरू वाले नूं जां किसे होर नूं कि तू कर की सकदा, दस तां सही। मैं तो हड़ बह सकता भैरो, तू दस कर सकता की कर सकता। मैं तो बच्चा भी गुरु पातशाह रहमत करते मैं बच्चा भी बना सकता भैरो, तू की कर सकता की करेगा। जो थोड़ी गल समझाई नहीं गई, यह समझानी सी ग्रंथियां ने, तो ग्रंथी का कोई सत्कार नहीं, ना वो कोई एजुकेशन, ना वो कोई सैलरी, ना वो कोई है कोई गुरुद्वारे अकोमोडेशन। हुण पांच गुरुद्वारे ने, हुण सवेर नूं कोई बंदा उठे तकरीबन 6:30 बजे उठ खड़े, उठ के पंजां गुरुद्वारे च जाए ते मैनूं पंजां गुरुद्वारे दी लिस्ट लिया के दे वी किन्ने बंदे बैठे सी पंजां गुरुद्वारे च। धर्म दा मखौल बढ़ा के रख दिता नहीं सिखां नूं। हुण मुंडे बिगड़ गए, कुड़ियां बिगड़ गईआं, नशे की बहुलता हो गई। इन्हों कोई फिक्र नहीं भी साड़ी कौम भी है कोई, असी कौम वास्ते की करते हैं। पढ़ाई च नलायक, गाने सुनने मर बाड़ी किस्मत साड़ी, जिहड़ी इहो जी रात का जम हो जाना माँ प्यो के घर च, जिहड़ी माँ प्यो की भी इज्जत करन नूं तैयार नहीं है, पिंड विच कोई चंगा रवैया पैदा करन नूं तैयार नहीं गया है, ते माँ प्यो के गल च गूंठ दे के मोटरसाइकिल लैने, मोबाइलां लैनियां, कपड़े लैने, ते पढ़न नूं नलायक। इस करके प्यारे थानू अज कुछ समझ की लोड़ सी। 22 साल समागम होंदे हो गए, बहुत अफसोस नाल किया जाता, इन जोर नाल गल की गई भी सारे सिखां नूं सिख बनना चाहिए, पर कोई असर नहीं। क्यों? जदों भी कोई कानून बनाया जाता तो कानून के नाल सजा दिती जाती है, जे सजा ना दिती जाए तो कानून ना की कोई चीज नहीं है। हजे कि इतने कानून भी है, सजा भी है, फिर भी कानून लागू करने वाले ने कानून लागू ही नहीं कर दिता। इतने कानून है पंजाब विच, कोई स्मैक नहीं बेच सकता। कानून है पंजाब विच, कोई अपने घरे शराब नहीं कर सकता। पंजाब विच कानून है कि कोई भी फीम चरस कोई चीज नहीं बेच सकता, केवल एक शराब बिक सकती है जी ठेके तो बन आती है, वह बिक सकती है, वह भी एक ठेके से रख के बेची जा सकती है, पिंड रेहड़ी से लद के नहीं बेची जा सकती, किसी दुकान पर नहीं बेची जा सकती, एक कमरा लैके वो लाइसेंस लैके बेची जा सकता। इतने सब कुछ चलता, कैप्सूल इतने चलते हैं, तंबाकू इतने चलता, तो शमैक इतने वादू आज देरी आज भी घटो घट जो ज्यादा नहीं तो मैं कहा किन्ने मुंडे लग गए स्मैक नूं। ते इन्ने नकारे साबित हो रहे ने लोग, किसी के न्याणे नूं समझाने की कोई लोड़ नहीं, अपना भी नहीं आखे लगता दूजियां नूं की कहना। इहदा मतलब साडी बदकिस्मती है, जिहड़ा दिन लंघदा जांदा मुड़के हाथ नहीं आना, समा माड़ा आ रहा, महंगाई जोर शोर नाल आएगी, थानू कोई नौकरी नहीं मिलेगी, बीमारी बढ़ जाएगी, गुरुद्वारे की यह हालत, बाणी किसी की सुन की रुचि नहीं है, गाने छोटे छोटे न्याणे बोलते ने सिंगर के गाने, ते जे जपजी साहब सुनीए तो आता ही नहीं, पंजाबी च लिखिया
ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਉਂਦੇ ਆ। ਪਿੱਛੇ ਜੇ ਪੰਜ ਪਿਆਰੇ ਪਿੰਡ ਚ ਬਣਾਉਣ ਲੱਗਿਆ ਕਿਸੇ ਹੋਰਲੇ ਪਿੰਡ ਤੋਂ ਕੋਈ ਗੁਰਸਿੱਖ ਲਿਆਉਣਾ ਪੈਂਦਾ ਰਿਹਾ। ਆਹ ਹੱਥ ਇਹਨਾਂ ਸਿੱਖਾਂ ਦੇ, ਫਿਰ ਇਹਨਾਂ ਦੇ ਘਰ ਜਿਹੜੀਆਂ ਕੁੜੀਆਂ ਜਾਣੀਆਂ ਉਹ ਕਿਸ ਤਰੀਕੇ ਨਾਲ ਸੁਖੀ ਹੋਣਗੀਆਂ? ਸ਼ਰਾਬੀਆਂ ਦੇ ਘਰ ਵਾਲੀਆਂ ਕਿੱਦਾਂ, ਸਮੈਕਰ ਦੇ ਘਰ ਵਾਲੀ ਕੁੜੀ ਸੁਖੀ ਹੋਊਗੀ? ਅੱਜ ਸਿੱਖੋ, ਤੁਹਾਨੂੰ ਕੋਈ ਸੋਚਣ ਦੀ ਲੋੜ ਹੈ। ਤੁਸੀਂ ਪੰਜਾਬ ਵਿੱਚ ਸੰਘਣੇ ਬੈਠੇ ਸੀ, ਤੁਹਾਡੇ ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਤੁਹਾਡੀ ਇੱਕ ਦਸਤਾਰ ਸੀ, ਉਹ ਤੁਹਾਡੇ ਮੁੰਡੇ ਬੰਨਣਾ ਪਸੰਦ ਨਹੀਂ ਕਰਦੇ। ਧਿਆਨ ਨਾਲ ਸਾਰੇ ਮੁੰਡੇ ਸੁਣ, ਫਰਾਂਸ ਵਿੱਚ, ਹੁਣ ਇੱਥੇ ਭਾਰਤ ਵਿੱਚ ਵੀ ਗੱਲ ਚੱਲਣ ਲੱਗੀ। ਉਹ ਫਰਾਂਸ ਵਿੱਚ, ਫਰਾਂਸ ਦੀ ਸਰਕਾਰ ਨੇ ਕਿਹਾ ਕਿ ਜਿੰਨੇ ਵੀ ਸਾਡੇ ਇੱਥੇ ਦੇ ਦਫ਼ਤਰ ਨੇ ਉੱਥੇ ਕੋਈ ਵੀ ਧਾਰਮਿਕ ਪਹਿਰਾਵਾ ਪਾ ਕੇ ਨਹੀਂ ਆ ਸਕਦਾ। ਕੋਈ ਮੁਸਲਮਾਨ ਹੋਏ, ਚਾਹੇ ਸਿੱਖ ਹੋਏ, ਚਾਹੇ ਕੋਈ ਹਿੰਦੂ ਹੋਏ, ਆਪਣੀ ਟੋਪੀ ਕਿਸ਼ਤੀ ਵਰਗੀ ਪਾ ਕੇ ਆਉਂਦਾ ਵੀ ਮੈਂ ਹਿੰਦੂ ਹੋਣਾ, ਜਾਂ ਸਾੜੀ ਬੰਨ ਕੇ ਆਉਣਾ, ਧਾਰਮਿਕ ਪਹਿਰਾਵਾ ਪਾ ਕੇ ਨਹੀਂ ਆਇਆ। ਮੇਰੇ ਭਰਾਵਾਂ ਨੇ ਜਿਹੜੇ ਫਰਾਂਸ ਵਿੱਚ ਗਏ ਸੀ, ਐਜੂਕੇਸ਼ਨ ਕੀਤਾ ਕਿ ਸਾਡੇ ਧਰਮ ਵਿੱਚ ਅਸੀਂ ਕਦੇ ਵੀ ਆਪਣੀ ਦਸਤਾਰ ਨਹੀਂ ਲਾ ਸਕਦੇ। ਤੁਸੀਂ ਨਹੀਂ ਪਾਣੀ, ਉਹ ਸਰਕਾਰ ਚੁੱਪ ਕਰ ਗਈ, ਅੱਗੇ ਜਵਾਬ ਨਹੀਂ ਦਿੱਤਾ। ਉਹਨੇ ਕੀ ਕੀਤਾ, ਜਿੰਨੇ ਵੀ ਬੰਦੇ ਏਅਰਪੋਰਟ ਤੋਂ ਉਤਰੇ ਆ, ਜਿਨ੍ਹਾਂ ਦੇ ਨਾਮ ਅਗਰ ਸਿੰਘ ਲੱਗਿਆ, ਉਹ ਸਾਰੇ ਚੈੱਕ ਕਰਨੇ ਸ਼ੁਰੂ ਕੀਤੇ ਚੁੱਪ ਕਰਕੇ। ਉਹਨੇ ਦੇਖਿਆ ਕਿ ਦਸਤਾਰ ਵਾਲੇ ਸਿੱਖਾਂ ਵਿੱਚੋਂ ਜਿੱਦਾਂ 40 ਸਿੱਖ ਜੇ ਫਰਾਂਸ ਜਾ ਕੇ ਉਤਰੇ ਹੈ, ਤੇ ਦਸਤਾਰ ਵਾਲੇ 5 ਜਾਂ 3 ਤੇ 35 ਕੋਨੇ। ਉਹਨੇ ਅੱਗੇ ਕਿਹਾ ਸਾਡੇ ਬੰਦਿਆਂ ਨੂੰ, ਜਵਾਬ ਦਿੱਤਾ ਵੀ ਯਾ ਤਾਂ 40 ਦੇ 40 ਬੰਨੋ ਜਾਂ ਕੋਈ ਵੀ ਨਹੀਂ ਬੰਨਣ ਦੇਗਾ। ਅੱਜ ਇਹਨਾਂ ਦੀ ਇਹ ਹਾਲਤ ਹੈ ਸਿੱਖ ਲਿਆ, ਇਹਨਾਂ ਨੂੰ ਟਿੰਡਾ ਕਢਾਉਣ ਦਾ ਬੜਾ ਸ਼ੌਕ ਹੈ, ਸਰਦਾਰੀ ਦਾ ਕੋਈ ਚਿੱਤ ਚੇਤਾ ਨਹੀਂ ਹੈ। ਕੀ ਕਰਨ ਮਾਂ ਪਿਓ, ਇੱਕ ਇੱਕ ਬੱਚਾ ਜੰਮਿਆ ਹੋਇਆ। ਇਸ ਕਰਕੇ ਜਥੇ ਵੱਲੋਂ ਤੁਹਾਡੇ ਚਰਨਾਂ ਚ ਬੇਨਤੀ ਕੀਤੀ ਜਾਂਦੀ ਹੈ, ਅੱਜ ਇਹਨਾਂ ਮੁੰਡਿਆਂ ਚ ਕੌਮੀ ਪਿਆਰ ਚਾਹੀਦਾ। ਜੇ ਨੌਕਰੀ ਨਹੀਂ ਮਿਲੀ, ਜਾਓ ਕਿੰਨੇ ਅੱਜ ਦੇ ਦਿਨ ਵਿੱਚ ਕਰੋੜਾਂ ਲੋਕ ਗੁਰੂ ਘਰ ਚੋਂ ਪ੍ਰਸ਼ਾਦਾ ਛੱਕ ਕੇ ਟੱਬਰ ਪਾੜ ਰਹੇ ਨੇ, ਕਰੋੜਾਂ ਲੋਕ ਗੁਰੂ ਘਰ ਵਿੱਚੋਂ ਪ੍ਰਸ਼ਾਦੇ ਛਕਦੇ ਨੇ ਤੇ ਟੱਬਰ ਵੀ ਪਾਲਦੇ ਨੇ, ਤੇ ਇਹਨਾਂ ਨੂੰ ਗੁਰਮੁਖੀ ਬਾਣੀ ਨਹੀਂ ਆਉਂਦੀ। ਪੰਜਾਬੀ ਚ ਲਿਖਿਆ ਗ੍ਰੰਥ ਤਾਂ ਕਿ ਹਰ ਬੰਦਾ ਗਿਆਨ ਦਾ ਅਧਿਕਾਰੀ ਹੋਏਗਾ। ਸਿੱਖੋ, ਬੜੇ ਦੁੱਖ ਨਾਲ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਪੈ ਰਹੀਆਂ। ਮੈਂ ਪਹਿਲਾਂ ਦਿਨ ਦੋ ਥਾਂ ਭੌਂਕ ਕੇ ਆਇਆ, ਇੱਕੋ ਮੇਰੇ ਮਨ ਚ ਮਨ ਆਉਣ ਦੀ ਗੱਲ ਵਾਰ ਵਾਰ, ਪਹਿਲਾਂ ਮੈਂ ਸਦਾਈ ਹੋਇਆ, ਠੀਕ ਹੈ, ਕੁਛ ਸਮਾਂ ਮੈਂ ਬਾਬਾ ਹਜ਼ਾਰਾ ਸਿੰਘ ਦੀ ਸੰਗਤ ਮਾਣੀ, ਜ਼ਿਆਦਾ ਤਾਂ ਨਹੀਂ ਮਾਣ ਸਕਿਆ, ਕੁਛ ਸਮਾਂ ਥੋੜ੍ਹਾ ਜਿਹਾ ਮੈਂ ਦੁਸਹਿਰੇ ਵਾਲਿਆਂ ਦੀ ਸੰਗਤ ਮਾਣੀ, ਅੱਗੇ ਜਾ ਕੇ ਗੁਰੂ ਪਾਤਸ਼ਾਹ ਮੈਨੂੰ ਗੁਰੂ ਪੰਥ ਦਾ ਹਿੱਸਾ ਦਿਖਾਲਿਆ, ਮੈਂ ਇਸ ਪਾਸੇ ਚੱਲਿਆ। ਉਹ ਤੋਂ ਬਾਅਦ ਮੇਰੇ ਮਨ 'ਚ ਗੱਲ ਆਈ, ਬੇਸ਼ੱਕ ਮਹਾਂਪੁਰਖ ਨੇ ਕਾਫ਼ੀ ਮੇਰੇ 'ਤੇ ਪਰਉਪਕਾਰ ਕੀਤੇ, ਮੇਰਾ ਵਿਆਹ ਪੜ ਦਿੱਤਾ ਮੁਫ਼ਤ ਵਿੱਚ, ਜਾਂ ਜੋ ਕੁਛ ਵੀ ਬਖਸ਼ਿਸ਼ ਹੋਈ, ਇਹ ਮੈਂ ਜੋ ਦੁਨਿਆਵੀ ਪੱਧਰ 'ਤੇ ਇਹ ਸਾਰੀ ਉਹਨਾਂ ਨੂੰ ਮੈਂ ਕ੍ਰੈਡਿਟ ਦਿੰਦਾ ਅਤੇ ਉਹਨਾਂ ਦੀ ਬਖਸ਼ਿਸ਼ ਹੋਈ, ਪਰ ਅਧਿਆਤਮ ਬਾਅਦ ਵਿੱਚ ਜੋ ਮੇਰੀ ਤਮੰਨਾ ਸੀ ਉਹ ਹਜੇ ਮੇਰੀ ਪੂਰੀ ਨਹੀਂ ਹੋਈ, ਭਾਵ ਮੈਂ ਆਤਮ ਦਰਸ਼ੀ ਨਹੀਂ ਹੋ ਸਕਿਆ, ਮੇਰੀ ਤਮੰਨਾ ਕੇਵਲ ਇਹੋ ਸੀ। ਸੋ ਮੈਂ ਇਹ ਗੱਲਾਂ ਤੁਹਾਡੇ 'ਚ ਮੀਡੀਆ 'ਚ ਜਾ ਰਹੀਆਂ ਨੇ, ਮੈਂ ਨਹੀਂ ਯਾਦ ਕਰਨਾ ਚਾਹੁੰਦਾ, ਪਰ ਮੈਂ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਕਿ ਜੇ ਤੁਸੀਂ ਇਕੱਲੇ ਏਦਾਂ ਅਖੰਡ ਪਾਠ ਪੜ੍ਹਾਈ ਗਏ ਅਤੇ ਗੁਰਦੁਆਰੇ ਬਣਾਈ ਗਏ ਅਤੇ ਗੁਰੂ ਵਾਲੀ ਗੱਲ ਨਹੀਂ ਫੜੀ, ਇਹਨਾਂ ਚੀਜ਼ਾਂ ਦਾ ਕੋਈ ਜ਼ਿਆਦਾ ਅਹਿਮੀਅਤ ਨਹੀਂ ਰਹੇਗੀ, ਇਹ ਪਖੰਡ ਬਣ ਜਾਏਗਾ, ਬਣ ਚੁੱਕਿਆ ਵਾ, ਜੀਵਨ 'ਚ ਤਬਦੀਲੀ ਨਹੀਂ ਆ ਰਹੀ ਸਿੱਖਾਂ ਦੇ 'ਚ, ਜਿਹੜੀ ਤਬਦੀਲੀ ਗੁਰੂ ਨੂੰ ਚਾਹੀਦੀ ਸੀ। ਕਿਉਂ? ਕਿਉਂਕਿ ਹਰ ਸਿੱਖ ਨੇ ਖੰਡੇ ਦੀ ਪਹੁੰਚ ਛਕਣਾ ਜ਼ਰੂਰੀ ਕੀਤਾ। ਅੰਗਰੇਜ਼ ਤੋਂ ਬਾਅਦ ਦੇਹਧਾਰੀ ਗੁਰੂ ਡੰਪ ਤੋੜ ਦਿੱਤਾ ਗਿਆ ਸਿੱਖਾਂ, ਜਦੋਂ ਕਿ ਗੁਰੂ ਨਾਨਕ ਤੋਂ ਲੈ ਕੇ ਸ਼੍ਰੀ ਚੰਦ ਗੁਰੂ ਨਹੀਂ ਬਣ ਸਕਿਆ। ਔਰ ਕਿੱਡੀ ਵੱਡੀ ਗੱਲ ਕੀਤੀ ਦੁਨੀਆਂ 'ਚ, ਪਹਿਲੀ ਵਾਰ ਬਾਬੇ ਨਾਨਕ ਨੇ ਗੱਲ ਕੀਤੀ ਹੈ, ਜਿਹੜੇ ਬੰਦੇ ਨੂੰ ਆਪਣੇ ਥਾਂ ਸਿਲੈਕਟ ਕੀਤਾ। ਅੱਜ ਤੁਸੀਂ ਕਹਿੰਦੇ ਬਾਬਾ ਜੀ ਇਹਦੇ 'ਚ ਬੜੇ ਹੈ, ਬਾਬਾ ਜੀ ਇਹਦੇ 'ਚ ਬੜੇ, ਮੈਂ ਤੁਹਾਨੂੰ ਦੱਸਦਾ ਬਾਬੇ ਨਾਨਕ ਜੀ ਕਿੱਦਾਂ ਬੜੇ ਨੇ ਤੇ ਕਿੱਦਾਂ ਬੜੇ ਹੋ। ਬਾਬਾ ਨਾਨਕ ਬੜਿਆ
जो तोहा जुगत साए साक आया फिर पलटी है बढ़िया लहने में श्री चंद लागे बैठा लक्ष्मीदास लागे बैठा अजिता रंधावा लागे बैठा बुढ़ा लागे बैठा सिद्धार्थ लागे बैठा गुरु के निन सिख जेड़े काफी लंबे समय तो गुरु पाशा दी संगत मानते सन सारे बैठे ने गुरु नानक जी उठते ने लहने नूं अपने गद्दी ते बिठा दिंदे ने गद्दी ते बिठा के उहदे अगे मत्था टेकदे ने संगत दे विच तीन परिक्रमा करदे ने उहनां दे आले दुआले तीन परिक्रमा करके मत्था टेक के सारी संगत नूं कहिंदे ने वी साध संगत जी मेरा शरीर बदल आला हो चुकिया वा मैं हुण शरीर बदल जाणा ते मैं तुहानूं दस चलिया कि जे तुहानूं मेरी लोड है ते मैं हुण अगे तो शरीर लैणे दा तां अख्तियार कर लिया किहड़ा अख्तियार कीता लैणे तुसीं इधर उधर ना धक्के खायो मैं लैणे विच ऐं किहड़ा अखे लग जाणा किहड़े अखे लग जाणा इहनां दा अंदर बणने डर लगदा इहनां नूं डर लगदा क्योंकि करतूत नहीं है सानू दुख है कदों न्याणा जमेगा कदों 12-14 साल का होएगा कदों बाणी पढ़न लगेगा कदों मां प्यो की सेवा च तत्पर होएगा कदों उन्हें कोई चंगी नौकरी मिलेगी कदों उहदा विआह होगा उहदा बच्चा जमूगा फिर साडा घर खड़ू होगा नहीं तो घर साडा खत्म हो जाऊगा इस करके प्यारे हो थोड़े चरणा च हाथ जोड़ के बेनती जिन्ने मर्जी समागम कराई जो जिन्ने मर्जी पाठ पढ़ाई जो पाठियां पढ़ो जो तक तुसी खुद रोटी ना खाओगे थोड़ा खून नहीं बनेगा मैनू रोटी भी खवाल दो ग्रंथियां नू रोटी खवाल दो रोटी खाने के पैसे भी दे दो पाठ पढ़ने के भी पैसे दे दो मैनू कोई इतराज नहीं है पर जिन्ना चिर तक तुसी बाणी अपने अंदर ना भेजोगे उन्ना चिर थानू कोई भी शांति नसीब नहीं होगी पखंड छड़ दो आ जड़े मेले मुसाफर है इन्हां च बहुता पैसा बर्बाद ना करो पैसा बहुत कीमती है लंगरां नूं पैसे नहीं चाहिए तुहानूं चाहिए पैसे की घाट करके तुसीं फाह लैके मर लगे पर तुहानूं खर्च करन दी अकल नहीं दित्ती गई कित्थे पैसा खर्चा यह सारियां गल्लां किहने दस्सियां सी सानूं श्री गुरु खाणा की है पहनना की है बोलना की है तुरना कितने केड़े मुंडे के लागे बैठना गंदे के लागे बैठना वो तो अगे सट हुई भी है हूं तो अगे नहीं पिंड कोई बंदा मूंह लाता तू अपने आप को देख समैकल लागे बैठने लगे और ये जिंदगी तो देख जिंदा थोड़ा संगत करने की जांच नहीं आएगी भी मैं कि गल सुननी है कि बैठना उ तक तुम अपने जीवन किसी रस्ते से नहीं तोड़ सको और जो जीवन पथ प्रेष हो गया बहुत कीमती हीरे जैसा जन्म है कौडी बदला कौडियां दे पा जा रहा है जेड़ा कि विश्वास निकलता जाता है मुड़के कदे भी कोल रुख तो फल टुट जाए मुड़के कदे भी रुख नाल नहीं जुड़ सकता एक बार मज दे थणा च दुध निकल जाए दुधा थणी ना आवे फिर होए ना एक बार पानी जेड़ा दरिया का वग के समुद्र वालों चले गया मुड़के फिर उस बाढ़ नाल दा कदे नहीं आया इस करके सब तो जरूरी है थानू कीर्तनिया ने आना है आप जी की सेवा करनी है मेरी एक ही बेनवी नहीं रखा वा भौकण थोड़ा जा इन्ना टूक ला देने के पीवो पहल खंड होए जन्म क्योंकि हिंदू का जनेऊ पाना जरूरी सी अज उन्होंने अंदर जागृति आई है हिंदू भी एक चीज सी मैंने बड़ी खुशी है जागण है बुरा कहने के मुसलमान अगे जागता पर हुण तंग करना शुरू कर लगे जे उन्हें तंग किया 17% उन्होंने आबादी है तुसी सारा 1.5% बंदे सिख डेढ़ भी नहीं है तुसी उन्हें भी तंज कस दिता कर्नाटक वालों ने जे साढ़े 1000 बंद कराने तो सिखा की पग भी बंद करो ये तो गल चलनी है इस दिन दुनिया की जी खात्मे वाल तुरी जा रही है किसी भी हद तक खत्म होना पर गुरु पातशाह रहमत करने इस धरती
ਗੁਰੂਆਂ ਦੇ ਨਾਂ ਤੇ ਵਸਿਆ ਪੰਜਾਬ ਸੀ, ਅੱਜ ਨਸ਼ਿਆਂ ਦੇ ਗਲਤਾਨ ਹੋਇਆ ਪੰਜਾਬ, ਥਾਂ ਥਾਂ ਤੇ ਮੜੀਆਂ ਦੀ ਪੂਜਾ ਹੋਣ ਰਹੀ ਹੈ, ਜਠੇਰਿਆਂ ਦੀ ਪੂਜਾ ਹੋ ਰਹੀ ਹੈ, ਜਿਹੜੀ ਸਾਨੂੰ ਕੱਖ ਨਹੀਂ ਦੱਸਦੇ। ਕਿਸੇ ਨਾ ਨਹੀਂ ਅੱਜ ਤੱਕ ਦੱਸਿਆ ਭੈਰੋਂ ਵਾਲੇ ਨੂੰ ਇੱਕ ਇੱਥੇ ਕਬਰ ਹੈ ਮੁਸਲਮਾਨਾਂ ਦੀ, ਇੱਥੇ ਅਬੋੜ ਦੇ ਥੱਲੇ ਨੂੰ, ਉੱਥੇ ਨਹੀਂ ਸਿੱਖਾਂ ਨੇ ਜਾ ਕੇ ਤੇਲ ਪਾਉਣਾ ਤੇ ਸ਼ਰਾਬੀ ਪੀਣੀ, ਝੂਠ ਵੀ ਬੋਲਣਾ, ਠੱਗੀ ਵੀ ਮਾਰਨੀ, ਤੇ ਧੀਆਂ ਭੈਣਾਂ ਦੀ ਜਿੱਤੇ ਕਿਸੇ ਨਾਲ ਗਰੇਜ਼ ਨਹੀਂ ਕਰਨਾ, ਨਾ ਕੁੜੀਆਂ ਨਾਲ ਗਰੇਜ਼ ਕਰਨਾ। ਮੈਨੂੰ ਵਾਰ ਵਾਰ ਕਹਿਣਾ ਪਿਆ ਕਿ ਜਦੋਂ ਤੱਕ ਹਿੰਦੂ ਤੇ ਸਿੱਖ ਤੇ ਮੁਸਲਮਾਨ ਦੀ ਕੁੜੀ ਜਵਾਨ ਹੋ ਕੇ ਆਨੰਦ ਕਾਰਜ ਦੇ ਕਾਬਲ ਨਹੀਂ ਹੁੰਦੀ, ਉਹਨਾਂ 'ਚ ਤਾਂ ਕੁੜੀ ਕਿਸੇ ਮੁੰਡੇ ਵੱਲ ਨਹੀਂ ਧਿਆਨ ਦੇ ਸਕਦੀ ਸੀ ਤੇ ਮੁੰਡਾ ਕਿਸੇ ਕੁੜੀ ਵੱਲ ਧਿਆਨ ਨਹੀਂ ਸੀ ਦਿੰਦਾ। ਕੁੜੀ ਨੇ ਆਪਣਾ ਸਰੀਰ ਇੱਕ ਹੋਣ ਵਾਲੇ ਆਪਣੇ ਪਤੀ ਲਈ ਸੰਭਾਲ ਕੇ ਰੱਖਣਾ ਤੇ ਮੁੰਡੇ ਨੇ ਆਪਣਾ ਸਰੀਰ ਇੱਕ ਆਉਣ ਵਾਲੀ ਪਤਨੀ ਵਾਸਤੇ ਸੰਭਾਲ ਕੇ ਰੱਖਣਾ। ਜਦੋਂ ਅੱਗੇ ਨਵੀਂ ਪ੍ਰੋਡਕਸ਼ਨ ਹੋਣੀ, ਨਵੀਂ ਕੱਢੀ, ਬੰਦੇ ਵਰਗਾ ਬੰਦਾ ਬਣਨਾ ਉਹਨਾਂ ਦੋਹਾਂ ਤੋਂ, ਗੰਦ ਪਾਤਾ, ਗੰਦੇ ਗਾਣੇ ਨਾ ਪੰਜਾਬ ਵਿੱਚ, ਅਸ਼ਲੀਲ ਫਿਲਮ, ਦੇਸ਼ ਦੀ ਬਦਕਿਸਮਤੀ, ਉੱਪਰ ਕੋਈ ਸਰਕਾਰ ਇਹਨਾਂ ਨੂੰ ਨੱਥ ਪਾਉਣ ਵਾਲੀ ਨੇ, ਗੰਦੀਆਂ ਚੀਜ਼ਾਂ ਬਾਜ਼ਾਰਾਂ 'ਚ ਵਿਕਣ ਰਹੀਆਂ ਨੇ, ਛਰੇ ਆ ਬੱਚਿਆਂ ਦੀ ਸਿਹਤ ਜਿਹੜੀ ਡਾਉਣ ਜਾ ਰਹੀ ਹੈ, ਐਨਕਾਂ ਲੱਗੀਆਂ ਨੇ, ਹਰ ਲੇਡੀ ਜਿਹੜੀ ਹੈ ਉਹ ਬੱਚੇ ਨੂੰ ਜਾ ਕੇ ਹਸਪਤਾਲ 'ਚ ਜਨਮ ਦੇ ਰਹੀ ਹੈ, ਇੱਕ ਜਾਂ ਦੋ ਬੱਚੇ ਜੰਮੇ ਜਾਣੇ ਹੈ, ਉਹ ਦੋਵੇਂ ਹਸਪਤਾਲ 'ਚ ਜੰਮਣੇ ਹੈ, ਜੰਮਦੇ ਆ ਮਸ਼ੀਨ 'ਚ ਲੱਗਣੇ ਹੈ, ਲੱਖਾਂ ਰੁਪਈਏ ਲੱਗਣੇ ਹੈ। ਇਹਦੇ ਨਾਲ ਨਾਲ ਹੋਰ ਜਿਹੜੀਆਂ ਮੁਸੀਬਤਾਂ ਨੇ, ਜਿਹੜੇ ਬੱਚੀ ਨੂੰ ਜੰਮਦਿਆਂ ਹੀ ਦਵਾਈ ਲੱਗਣ ਲੱਗ ਪਈ ਅੰਗਰੇਜ਼ੀ, ਉਹ ਸਾਰੀ ਜ਼ਿੰਦਗੀ ਦਵਾਈ ਨਾਲ ਕੱਟੂਗੀ, ਰੋ ਰੋ ਕੇ ਕੱਟੂਗੀ ਉਹ ਜ਼ਿੰਦਗੀ। ਉਹ ਪੰਜਾਬ ਜਿੱਥੋਂ ਦੇ ਯੋਧੇ ਦੁਨੀਆਂ 'ਚ ਧਮਕਾਂ ਪਾ ਕੇ ਬੈਠੇ ਸਨ, ਅੱਜ ਉਹ ਪੰਜਾਬ ਸਮੈਕ ਦੇ ਥੱਲੇ ਆ ਗਿਆ। ਉਹ ਪੰਜਾਬ ਜਿਹਦੀ ਕਰੰਸੀ ਖਾਲਸਾ ਰਾਜ ਦੀ ਕਰੰਸੀ, ਖਾਲਸੇ ਦਾ ਇੱਕ ਮੋਹਰ ਤੇ ਅੰਗਰੇਜ਼ਾਂ ਦੀਆਂ 13, ਜਿੱਥੇ ਉਹਨਾਂ ਦਾ ਅੱਜ 70, ਸਾਡਾ 70 ਰੁਪਈਏ, ਉਹਨਾਂ ਦਾ $1, ਉੱਥੇ ਸਾਡਾ ਸੀ 1 ਤੇ ਉਹਨਾਂ ਦੇ ਸੀ 13, ਤੇ 250 ਸਾਲ 'ਚ ਸਾਡੀ ਇਹ ਹਾਲਤ ਹੋਈ ਹੋ। ਹਰ ਬੰਦਾ ਕਰਜ਼ੇ ਥੱਲੇ ਦੱਬਿਆ ਗਿਆ, ਰੁਜ਼ਗਾਰ ਕੋਈ ਨਹੀਂ, ਆਗੂ ਨਜਾਇਜ਼ ਸਾਬਤ ਹੋਏ, ਕੌਮ ਦਾ ਦਰਦ ਕਿਸੇ ਨੂੰ ਨਹੀਂ ਲੱਗਿਆ, ਆਪਣਾ ਢਿੱਡ ਭਰਨ ਦਾ ਯਤਨ ਕੀਤਾ ਗਿਆ, ਆਪਣੀ ਕੌਮ ਦੇ ਉਹਨੂੰ ਵੇਚ ਕੇ ਢਿੱਡ ਭਰਨ ਦਾ ਯਤਨ ਕੋਈ ਗਰੀਜ਼ ਨਹੀਂ ਕੀਤਾ ਗਿਆ। ਮੇਰ ਪੁਆਇੰਟ ਇਹ ਹੋਇਆ ਕਿ ਹਰ ਬੰਦੇ ਵਿੱਚੋਂ ਗੱਲ ਨਿਕਲ ਗਈ ਕਿ ਮੈਂ ਛੇਤੀ ਮਰ ਜਾਣਾ ਤੇ ਖਾਲੀ ਜਾਣਾ ਤੇ ਨੰਗਾ ਜਾਣਾ ਤੇ ਅੱਗੇ ਮੇਰੀ ਰੂਹ ਦਾ ਲੇਖਾ ਹੋਣਾ, ਇਹ ਦੋ ਗੱਲਾਂ ਬਹੁਤ ਜ਼ਰੂਰੀ ਸੀ। ਡੰਗਰਾਂ ਦਾ ਲੇਖਾ ਨਹੀਂ ਹੈ, ਉਹ ਤਾਂ ਕਿਜੂ ਤੁੱਧ ਚੀਜ਼ੋਂ ਚਲੇ ਜਾਣਗੇ। ਕਈ ਵਾਰ ਦਾਸ ਨੂੰ ਕਹਿਣਾ ਪਿਆ ਤੁਹਾਡੇ ਸਾਹਮਣੇ, ਮਾਂ ਨੇ ਜਾਂ ਛੋਲੇ ਨੇ, ਉਹਨਾਂ ਨੂੰ ਢੋਰਾ ਲੱਗ ਜਾਂਦਾ, ਉਹਦੇ ਵਿੱਚੋਂ ਤਿਆਰ ਹੋ ਜਾਂਦਾ, ਬਾਹਰੋਂ ਨਹੀਂ ਆਉਂਦਾ, ਉਹਦੇ ਵਿੱਚੋਂ ਤਿਆਰ ਹੁੰਦਾ, ਉਹ ਟੈਂਪਰੇਚਰ ਨਾਲ ਤਿਆਰ ਹੁੰਦਾ। ਇਹਨੂੰ ਆਪਾਂ ਸਿਹਤ 'ਚ ਵਜੂਦ ਨਹੀਂ ਕਹਿੰਦੇ। ਹੁਣ ਉਹ ਛੋਲੇ 'ਚ ਜਦੋਂ ਢੋਰਾ ਤਿਆਰ ਹੋਇਆ, ਉਹ ਜੂਨ ਬਦਲ ਗਈ, ਪਹਿਲਾਂ ਛੋਲੇ ਦੀ ਜੂਨ ਸੀ, ਹੁਣ ਕਾਹਦੀ ਹੋ ਗਈ, ਢੋਰੇ ਦੀ। ਹੁਣ ਜਿਹੜੇ ਛੋਲੇ ਵਿੱਚੋਂ ਢੋਰਾ ਬਣਿਆ, ਉਹ ਛੋਲਾ ਕਦੇ ਮੁੜ ਕੇ ਉੱਗ ਨਹੀਂ ਸਕਦਾ, ਉਹਦਾ ਹੁਣ ਸਮਰੱਥਾ ਕਦਮ ਹੋ ਗਈ। ਹੁਣ ਛੋਲਾ ਤੋੜ ਨਹੀਂ ਸੀ ਸਕਦਾ ਤੇ ਢੋਰਾ ਉੱਡਣ ਡਿਆ, ਢੋਰਾ ਖੰਭ ਲਾ ਤੇ ਰੱਖ ਦੇ ਉੱਡਣਾ ਸ਼ੁਰੂ ਕਰ ਦਿੱਤਾ, ਜੂਨ ਬਦਲਦਿਆ ਸਰ ਦੂਜੀ ਜੂਨ ਚਲੇ ਗਿਆ। ਇਹ ਜੂਨਾ ਹੈ 84 ਲੱਖ ਜੂਨ ਅਪਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁੱਕੈ, ਜਿਹੜਾ ਮਨੁੱਖ ਇਸ ਜ਼ਿੰਦਗੀ ਚੋਂ ਨਿਕਲ ਗਿਆ ਗਲਤ ਪਾਸੇ ਜਾ ਕੇ, ਉਹ ਆਏ ਜਾਏ ਦੁੱਖ ਪਾਇੰਦਾ, ਵਾਰ ਵਾਰ ਜੰਮਣਾ, ਵਾਰ ਵਾਰ ਮਰਨਾ। ਡੰਗਰ ਕਿੱਦਾਂ ਮਰਦੇ ਨੇ ਤੜਪ ਤੜਪ ਕੇ, ਉਹ ਤੁਹਾਡੇ ਸਾਹਮਣੇ ਕੱਟੀਆਂ ਕੱਟੇ ਕਟੂਰ ਮਰਦੇ ਨੇ, ਬੰਨ ਪਿਆ ਹੁੰਦਾ, ਮਲਪਾਂ ਦਾ ਗੁੱਛਾ ਅੜਿਆ ਹੁੰਦਾ ਤੇ ਰਿੰਗੜ ਕੇ ਉਹਦੀ ਜਾਨ ਨਿਕਲਦੀ ਹੈ, ਕਿੱਦਾਂ ਤੁਹਾਡੀ ਨਿਕਲਣੀ ਹੈ ਡੰਗਰੋ। ਘਬਰਾਏ ਪਏ ਬੜੇ ਬੜੇ ਲੀਡਰ, ਨਾਲ ਇੱਕ ਟੀਮ ਖੜਦੇ ਨੇ ਡਾਕਟਰਾਂ ਦੀ, ਹਰ ਡਾਕਟਰ ਨਾਲ ਚੱਲੂਗਾ ਲੀਡਰ ਦੇ, ਉਹਦੀ ਜਾਨ ਬੜੀ ਕੀਮਤੀ ਹੈ।
ਵੀ ਮੈਨੂੰ ਕਿਤੇ ਦੌਰਾ ਨਾ ਪੈ ਜਾਏ, ਮੇਰਾ ਪਾਸਾ ਨਾ ਮਰ ਜਾਏ, ਤੇ ਅਸੀਂ ਬਣਾਏ ਲੀਡਰ, ਸਾਡੇ ਨਾਲ ਬਣੇ ਨੇ, ਸਾਡੀਆਂ ਵੋਟਾਂ ਨਾਲ ਬਣੇ ਨੇ, ਤੇ ਸਾਡੀ ਇਹ ਹਾਲਤ, ਸਾਨੂੰ ਦਵਾਈ ਨੀ ਟਾਈਮ ਸਿਰ ਮਿਲਣੀ। ਸੋ ਮੈਂ ਰਾਜਨੀਤਿਕ ਪੱਖ ਤੇ ਨਹੀਂ ਬੋਲਣਾ, ਮੇਰਾ ਟੌਪਿਕ ਸਿੱਖ ਧਰਮ ਨਾਲ ਜੁੜਿਆ। ਸਾਰੇ ਸਿੱਧੇ ਹੋ ਜਾਓ, ਡੰਡੇ ਵਾਂਗੂ। ਜਿਹੜਾ ਬੰਦਾ ਸਿੱਖੀ ਨਹੀਂ ਧਾਰਨ ਕਰਦਾ, ਉਹਨੂੰ ਪਿੰਡੋਂ ਕੱਢਣ ਦਾ ਯਤਨ ਕਰੀਏ, ਨੰਗਾ ਕਰਕੇ ਤੇ ਚੱਲ ਫਿਰ ਜਿਹਨੂੰ ਜਾਣ, ਠੀਕ ਆ, ਜਾਂ ਸਿੱਧਾ ਹੋ ਕੇ ਡੰਡੇ ਵਾਂਗੂ ਸਿੱਧਾ ਹੋਇਆ। ਸਭ ਤੋਂ ਪਹਿਲਾਂ ਪੜ੍ਹਾਈ ਵਿੱਚ ਅੱਗੇ ਹੋਏ। ਆ ਜਿਹੜੇ ਮੇਰੇ ਵੀਰ ਜੀ ਨੇ ਕੀਰਤਨ ਕੀਤਾ ਤੁਹਾਡਾ, ਹਰ ਅਸ਼ ਡਿਗਰੀ ਹੈ, ਗੁਰੂ ਪਾਤਸ਼ਾਹ ਨੇ ਰਹਿਮਤ ਕੀਤੀ, ਜਿਹੜੀ ਐਜੂਕੇਸ਼ਨ ਸਭ ਤੋਂ ਉੱਚੀ ਡਿਗਰੀ ਹੈ ਉਹ ਹੈਗਾ ਵਾਈਸ ਚਾਂਸਲਰ, ਬੀਸੀ ਅੰਗਰੇਜ਼ੀ ਚ, ਵਾਈਸ ਚਾਂਸਲਰ। ਤੇ ਗੁਰੂ ਪਾਤਸ਼ਾਹ ਨੇ ਬੱਚੇ ਨੂੰ ਪ੍ਰੋ ਚਾਂਸਲਰ ਬਣਾ ਦਿੱਤਾ, ਭਾਵ ਦੋ ਤਿੰਨਾਂ ਚੋਂ ਯੂਨੀਵਰਸਿਟੀਆਂ ਦਾ ਲੀਡ ਕਰਨ ਵਾਲਾ, ਕੀਰਤਨ ਵੀ ਕਰਦਾ, ਕੇਸ ਰੱਖੇ, ਦਸਤਾਰ ਸਜਾਉਂਦਾ, ਤੇ ਦਸਤਾਰ ਸਜਾ ਕੇ ਕੈਨੇਡਾ ਚ ਗਿਆ, ਇੰਗਲੈਂਡ ਗਿਆ, ਹੁਣ ਉੱਥੇ ਕਲਕੱਤੇ ਜਾ ਜਾਂਦਾ ਤੇ ਸਾਰੇ ਇੱਜ਼ਤ ਕਰਦੇ ਨੇ, ਏਅਰਪੋਰਟ ਤੇ ਬੈਗ ਫੜ ਕੇ ਅੱਗੇ ਤੁਰਦੇ ਨੇ, ਲਾਈਨ ਚ ਲੱਗਣ ਦੀ ਕੋਈ ਲੋੜ ਨਹੀਂ। ਹੁਣ ਉਹਦੀ ਆਈਡੈਂਟੀਫਿਕੇਸ਼ਨ ਇਸ ਤਰੀਕੇ ਦੀ ਮੈਂਸ਼ਨ ਕਰ ਦਿੱਤਾ ਗਿਆ, ਇਹ ਕਿਤੇ ਵੀ ਜਾਣਗੇ, ਇਹ ਜਿਹਨੂੰ ਕਹਿੰਦੇ VIP, ਵੈਰੀ ਇੰਪੋਰਟੈਂਟ ਪਰਸਨ ਹੈ, ਇਹ ਪੜ੍ਹਾਈ ਦਾ ਗੁਰੂ ਦੀ ਰਹਿਮਤ ਹੈ ਤੇ ਪੜ੍ਹਾਈ ਦਾ ਮੁੱਲ ਹੈ। ਤੁਸੀਂ ਜੇ ਭਰਤੀ ਹੋਣਾ ਤੇ ਸਿਪਾਹੀ ਭਰਤੀ ਹੋਣਾ, ਪੈਸੇ ਦੇ ਕੇ ਦਸਵੀਂ ਪਲੱਸ ਟੂ ਕਰਨੀ ਨਕਲ ਮਾਰ ਮਾਰ ਕੇ, ਜੇ ਫੌਜ ਵਿੱਚ ਆਉਣਾ ਤਾਂ 5-6 ਲੱਖ ਰੁਪਈਆ ਦੇ ਕੇ ਤੇ ਸਿਪਾਹੀ ਭਰਤੀ ਹੋਣਾ। ਗੁਰੂ ਪਾਤਸ਼ਾਹ ਨੇ ਰਹਿਮਤ ਕੀਤੀ, ਸੰਗਤ ਵਿੱਚੋਂ ਕੁਛ ਬੱਚੇ ਨਿਕਲੇ ਨੇ ਜਿਹੜੇ ਸਿੱਧੇ ਲੈਫਟੀਨੈਂਟ ਭਰਤੀ ਹੋਏ ਨੇ, NDA ਟੈਸਟ ਕਲੀਅਰ ਕੀਤਾ। ਤੁਹਾਡੇ 'ਚ ਤਾਂ ਰੁਚੀ ਹੀ ਨਹੀਂ ਕੋਈ ਵੀ ਰਹੀ, ਬਦਮਾਸ਼ੀ ਤੋਂ ਬਿਨਾਂ ਤੁਹਾਡੇ 'ਚ ਕੋਈ ਰੁਚੀ ਨਹੀਂ ਰਹੀ ਮੁੰਡਿਆਂ 'ਚ। ਫਿਰ ਵੱਡੇ ਟੁੱਕੇ ਜਾਂਦੇ ਨੇ, ਹੁਣ ਮੈਨੂੰ ਕੋਈ ਬੰਦਾ ਕਹਿਣ ਡਿਆ ਸੀ ਧਾਰੀਵਾਲ 7 ਕਿਰਚਾਂ ਮਾਰੀਆਂ ਮੁੰਡੇ ਦੇ ਢਿੱਡ 'ਚ, ਹੁਣ ਉਹ ਸੁੱਟਿਆ ਵਾ ਹਸਪਤਾਲ 'ਚ, ਤੇ ਮੇਰੇ ਕੋਲ ਆ ਕੇ ਪਿਓਰ ਹੋਣ ਡਿਆ ਸੀ ਉਹਦਾ, 22 ਸਾਲ ਦਾ ਮੁੰਡਾ ਸੀ, ਮੈਂ ਟੁੱਕਿਆ ਗਿਆ। ਮੈਂ ਕਿਹਾ ਕੁੜੀ ਦਾ ਚੱਕਰ ਹੋਣਾ, ਅੰਦਰ ਗਲਤ ਏਦਾਂ ਦੀ ਸੀ, ਆਹ ਤੁਹਾਡੀ ਕਰਤੂਤ, ਤੇ ਉਹ ਰੋਣ ਡਿਆ ਫੁੱਟ ਫੁੱਟ ਕੇ, ਖੂਨ ਵਗ ਗਿਆ ਸਾਰਾ। ਇੱਕ ਹੋਰ ਉਹ ਮੇਰੇ ਕੋਲ ਆ ਕੇ ਰੋਣ ਡੇ, ਉਹ ਮੁੰਡੇ ਨਾਲ ਚੁੱਟੇ ਦਵਾਈ ਪੀ ਲਈ, ਆਹ ਤੁਹਾਡੀ ਹਾਲਤ, ਬੁੱਢੇ ਰੋਂਦੇ ਨੇ, ਜਾਨ ਕਿੱਦਾਂ ਪਾਲਦੇ ਤੁਹਾਨੂੰ, ਕਿੱਦਾਂ ਤੁਹਾਨੂੰ ਕੱਪੜੇ ਲੈ ਕੇ ਦਿੰਦੇ ਨੇ, ਤੇ ਤੁਸੀਂ ਉਹਨਾਂ ਦੀ ਇੱਕ ਵੀ ਗੱਲ ਮੰਨਣ ਨੂੰ ਤਿਆਰ ਨਹੀਂ ਗਏ, ਸਮਾਂ ਉਹਨਾਂ ਨੂੰ ਅੱਗੋਂ ਮਖੌਲ ਕਰਦੇ ਆ, ਤੂੰ ਕਿਹੜਾ ਪੜ੍ਹਿਆ ਸੀ, ਮੈਂ ਤਾਂ +2 ਕੀਤੀ ਹੈ, +2 ਕੀਤੀ ਸੇਲਸ, ਨਕਲ ਮਾਰੀ ਹੈ ਰੱਜ ਕੇ। ਉੱਧਰ ਹੋਰ ਪੁਆੜਾ ਪੈ ਗਿਆ, ਆਨਲਾਈਨ ਪੇਪਰ ਹੋਣ ਲੱਗ ਪਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇਹ ਮਰ ਚੱਲਿਆ, ਦੇਸ਼ ਖਤਮ ਹੋਣ ਵਾਲਾ ਪੁੱਛ ਜਾ। ਇਸ ਕਰਕੇ ਥੋੜ੍ਹਾ ਜਿਹਾ ਜਾਗੋ, ਹੁਣ ਟਾਈਮ ਹੈ ਤੁਹਾਡੇ ਜਾਗਣ ਦਾ, ਜਿੱਥੇ ਤੁਸੀਂ ਭਾਰਤੀ ਹੈ ਉੱਥੇ ਭਾਰਤੀ ਹਾਂ, ਭਾਰਤ ਲਈ ਲੜਾਂਗੇ, ਮਰਾਂਗੇ, ਕੰਮ ਕਰਾਂਗੇ। ਹੁਣ ਅਸੀਂ ਪੰਜਾਬੀ ਹੈ, ਪੰਜਾਬ ਲਈ ਲੜਾਂਗੇ, ਮਰਾਂਗੇ, ਕੰਮ ਕਰਾਂਗੇ। ਹੁਣ ਅਸੀਂ ਪੰਜਾਬੀ ਸਿੱਖ ਹੈ, ਤੁਹਾਡੇ ਲਾਗੇ ਇੱਥੇ ਕਾਦੀਆਂ 'ਚ ਮੁਸਲਮਾਨ ਬੈਠੇ ਹੋ, ਆ ਕਾਦੀਆਂ ਤੁਹਾਡੇ ਲਾਗੇ, ਇੱਥੋਂ ਵੱਧ ਤੋਂ ਵੱਧ 5 ਕਿਲੋਮੀਟਰ ਹੈ ਕਾਦੀਆਂ, ਜਾ ਕੇ ਦੇਖਿਓ ਕਿ ਮੁੰਡਾ ਕੋਈ ਹੈ ਜਿਹਦੀ ਸੁਨਤ ਨਾ ਹੋਈ ਹੋਏ, ਕੁੜੀ ਹੈ ਜਿਹਦਾ ਸਿਰ ਨੰਗਾ ਹੋਏ ਤੇ ਬਾਜ਼ਾਰ ਤੋਂ ਫਿਰਦੀ ਹੋਏ ਮੁਸਲਮਾਨਾਂ ਦੀ। ਜਾ ਕੇ ਪਤਾ ਕਰਿਓ ਕਿ ਕਾਦੀਆਂ ਵਿੱਚ ਕੋਈ ਵੀ ਅੱਜ ਤੱਕ ਇੱਕ ਵੀ ਕੇਸ ਥਾਣੇ 'ਚ ਲੱਗਿਆ ਮੁਸਲਮਾਨਾਂ ਦਾ। ਤੁਸੀਂ ਝੂਠੇ ਪਰਚੇ ਦਰਜ ਕਰਾਉਣੇ ਹੋ। ਜਾ ਕੇ ਪਤਾ ਕਰਿਓ ਕਿ ਕਾਦੀਆਂ ਦੇ ਅਹਿਮਦੀਆ ਜਮਾਤ ਦਾ ਕਦੇ ਵੀ ਡੀਜਾ ਵੱਜ ਕੇ ਵਿਆਹ ਹੋਇਆ, ਸ਼ਰਾਬ ਚੱਲਦੀ ਉਸ ਏਰੀਏ 'ਚ। ਤੁਸੀਂ ਸਿੱਖੀ ਦਾ ਇਹ ਹਸਰ ਕੀਤਾ ਤੇ ਹੁਣ ਅਬਜਾਨੇ ਭੋਗਣੇ ਪੈਣੇ, ਬਿਮਾਰੀਆਂ ਲੱਗਣੀਆਂ, ਬੇਤਫਾਕੀਆਂ ਹੋਣੀਆਂ, ਕਤਲੋ ਗਾਰਤ ਹੋਣੀ ਹੈ। ਇਸ ਕਰਕੇ ਗੁਰੂ ਪਿਆਰਿਓ, ਤੁਹਾਡੇ ਸਮਾਗਮ ਬਣਾਏ ਹੋਏ, ਤੁਹਾਡੇ ਗੁਰਦੁਆਰੇ ਬਣਾਏ ਹੋਏ ਦਾਦੀ ਸਫਲੇ ਨੇ,
इन्हां चीजां ते एवें ना पैसे खर्ची जाओ, लोड़वंदियां दी मदद ते पैसा लाओ, गुरु नानक दी खुशी प्राप्त होएगी, गुरु की गोलक गरीब दा मूंह बनाओ। हर कुड़ी ते मुंडा सवेरे पहला गुरुद्वारे आओ, घंटा डेढ़ घंटा उत्थे रह के जाप करो, सतनाम वाहेगुरु, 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 सतनाम वाहेगुरु। ऐदां थोड़े गुरुद्वारे गुंजन, थोड़े हिरदे विच नाम दा प्रवेश होए, पहला पंजां प्यारां कोल जाओ, हो कुरान सुनत, मुसलमान हिंदू पाण जनेऊ ਈਸਾਈ ਲੈਣ ਪਾਣੀ ਚ ਗੋਤਾ, ਤੁਸੀਂ ਤਾਂ ਈਸਾਈਆਂ ਕੋਲ ਪਾਦੀਆਂ ਕੋਲ ਵੀ ਤੁਰ ਪਏ, ਜਿਹੜੇ ਭੈਰੋਂ ਤੁਰ ਪਏ ਨੇ ਭੈਰੋ ਵਾਲੇ ਨੂੰ, ਉਹ ਤਾਂ ਉੱਥੇ ਵੀ ਚਲੇ ਜਾਣਗੇ ਜਿੱਥੇ ਇਹਨਾਂ ਨੂੰ ਲੈ ਜਾਓਗੇ, ਉਹਨਾਂ ਨੂੰ ਲੈ ਜਾਓਗੇ, ਬਲਭਾਗ ਸਿੰਘ ਦੇ ਡੇਰੇ ਲੈ ਜਾਣੇ ਉੱਥੇ ਲੈ ਜਾਓ, ਨਹੀਂ ਤਾਂ ਬਾਬਿਆਂ ਦੇ ਡੇਰੇ ਇੱਥੇ ਪੰਜਾਬ 'ਚ ਵਾਧੂ ਨੇ। ਕਿਸੇ ਨੂੰ ਕੱਖ ਨਹੀਂ ਫਾਇਦਾ ਹੋਇਆ, ਜਿੰਨਾ ਪੰਜਾਬ ਵਿੱਚ ਗੁਰਦੁਆਰੇ ਬਣੇ, ਜਿੰਨੇ ਸਮਾਗਮ ਹੋਏ, ਜਿੰਨੇ ਖੰਡ ਪਾਠ ਪੜੇ, ਜਿੰਨੇ ਮੰਦਰ ਨੇ, ਜਿੰਨੇ ਗਿਰਜੇ ਨੇ, ਇਹ ਸਾਰਿਆਂ ਵਿੱਚੋਂ ਧਰਮ ਦੀ ਜਿਹੜੀ ਆਊਟਪੁੱਟ ਆਉਣੀ ਸੀ ਉਹ ਇਹ ਆ ਰਹੀ ਹੈ ਕਿ ਸਭ ਤੋਂ ਜ਼ਿਆਦਾ ਨਸ਼ਾ ਪੰਜਾਬ ਵਿੱਚ, ਸਭ ਤੋਂ ਜ਼ਿਆਦਾ ਨਸ਼ਾ ਕਿੱਥੇ? ਪੰਜਾਬ ਵਿੱਚ। ਨਾ ਹਿੰਦੂ ਧਰਮ ਕਹਿੰਦਾ ਨਸ਼ੇ ਪੀਓ, ਨਾ ਸਿੱਖ ਧਰਮ ਕਹਿੰਦਾ ਨਸ਼ੇ ਪੀਓ, ਨਾ ਮੁਸਲਮਾਨ ਧਰਮ ਕਹਿੰਦਾ ਨਸ਼ੇ ਪੀਓ। ਦੂਸਰਾ, ਸਭ ਤੋਂ ਜ਼ਿਆਦਾ ਝੂਠ ਕਿੱਥੇ ਬੋਲਿਆ ਜਾ ਰਿਹਾ? ਭਾਰਤ ਨਾਲ, ਇੱਥੇ ਪੰਜਾਬ ਨਹੀਂ ਮੈਂ ਕਹਿੰਦਾ, ਭਾਰਤ ਕਹਿੰਦਾ। ਸਭ ਤੋਂ ਜ਼ਿਆਦਾ ਝੂਠ ਯੂਰਪ ਕੰਟਰੀ 'ਚ, ਇੰਨਾ ਝੂਠ ਨਹੀਂ ਬੋਲਿਆ ਜਾ ਰਿਹਾ ਅੰਗਰੇਜ਼ਾਂ 'ਚ ਜਿੰਨਾ ਕਿਤੇ ਬੋਲਿਆ ਜਾ ਰਿਹਾ, ਭਾਰਤ ਵਿੱਚ ਝੂਠ ਬੋਲੋ। ਕੋਈ ਧਰਮ ਨਹੀਂ ਕਹਿੰਦਾ ਝੂਠ ਬੋਲੋ, ਹਿੰਦੂ ਧਰਮ ਨਹੀਂ ਕਹਿੰਦਾ ਝੂਠ ਬੋਲੋ, ਸਿੱਖ ਧਰਮ ਨਹੀਂ ਕਹਿੰਦਾ ਝੂਠ ਬੋਲੋ, ਮੁਸਲਮਾਨ ਨਹੀਂ ਕਹਿੰਦੇ ਝੂਠ ਬੋਲੋ, ਈਸਾਈ ਨਹੀਂ ਕਹਿੰਦੇ ਝੂਠ ਬੋਲੋ, ਬਹੁਤ ਕਹਿੰਦੇ ਪੰਜਾਬ ਭਾਰਤ 'ਚ। ਤੀਸਰੀ ਗੱਲ ਕੀ, ਕੋਈ ਧਰਮ ਨਹੀਂ ਕਹਿੰਦਾ ਕਿ ਦੂਜੇ ਦਾ ਹੱਕ ਖਾਓ, ਕੀ ਕਰੋ? ਦੂਜੇ ਦਾ ਹੱਕ ਖਾਓ। ਇੱਥੇ ਪੰਜ ਪੰਜ ਰੁਪਈਏ ਵਿਆਜ ਦੇ ਪੈਸੇ ਲਏ ਜਾ ਰਹੇ, ਲਹੂ ਨਚੋੜਿਆ ਜਾ ਰਿਹਾ। ਮੈਂ ਸੰਤਾਂ ਕੋਲੋਂ ਐਸੇ ਬਚਨ ਸੁਣੇ ਨੇ ਕਿ ਜਿਹੜਾ ਮੁਸਲਮਾਨ ਹੈ ਉਹ ਡੰਗਰਾਂ ਦਾ ਲਹੂ ਪੀਂਦਾ ਹੈ, ਤੇ ਜਿਹੜਾ ਹਿੰਦੂ ਹੈ ਉਹ ਬੰਦਿਆਂ ਦਾ ਲਹੂ ਪੀਂਦਾ। ਬੰਦਿਆਂ ਦੇ ਲਹੂ ਦਾ ਮਤਲਬ ਵਿਆਜ, ਬੰਦਿਆਂ ਦੇ ਲਹੂ ਦਾ ਮਤਲਬ ਕੀ ਹੈ? ਵਿਆਜ। ਤੇ ਮੁਸਲਮਾਨਾਂ 'ਚ ਵਿਆਜ ਨਹੀਂ ਲਿਆ ਜਾਂਦਾ, ਉਸ ਗੱਲ ਤੋਂ ਡਰਦੇ ਨੇ ਵੀ ਅੱਲਾਹ ਤਾਲਾ ਦੀ ਦਰਗਾਹ ਸਾਨੂੰ ਦੋਚਕਾਂ ਸੁੱਟਣਗੇ, ਤੁਹਾਨੂੰ ਕੋਈ ਫਿਕਰ ਨਹੀਂ ਵੀ ਸਾਨੂੰ ਨਰਕਾਂ 'ਚ ਪਾਣਗੇ, ਜਿੱਥੇ ਜੀਂਦੇ ਨਰਕ ਪਏ ਹੈ। ਜਿਹੜਾ ਬੰਦਾ ਜੀਂਦੇ ਨਰਕ 'ਚ ਹੈ ਉਹਨੂੰ ਕੀ ਪਤਾ ਵੀ ਇੱਕ ਖੂਹ ਦਾ ਡੱਡੂ ਹੈ, ਉਹਨੂੰ ਤਾਂ ਖੂਹ ਤੱਕ ਪਤਾ, ਗਾਹ ਤਾਂ ਉਹਨੂੰ ਪਤਾ ਨਹੀਂ ਵਿਚਾਰੇ ਕੋਈ ਖੂਹ ਸੀ, ਕੋਈ ਹੰਸ ਸਫ਼ਰ ਕਰ ਰਿਹਾ ਸੀ ਮਾਨ ਸਰੋਵਰ ਦਾ, ਉਹ ਥੋੜ੍ਹੀ ਜਿਹੀ ਜਾ ਕੇ ਖੂਹ ਦੇ ਉੱਪਰ ਕਿਤੇ ਬਹਿ ਗਿਆ, ਥੋੜ੍ਹੀ ਰੈਸਟ ਕਰਨ ਲੱਗ ਪਿਆ, ਉੱਥੇ ਡੱਡੂ ਨਾਲ ਮੂੰਹ ਚੁੱਕਿਆ ਉੱਪਰ ਨੂੰ, ਦੇਖਿਆ ਵੀ ਕੋਈ ਬੱਥਾ ਹੋਰ ਆ ਕੇ ਪ੍ਰਾਹੁਣਾ, ਉਹਦਾ ਪ੍ਰਾਹੁਣਿਆ ਕਿੱਥੇ ਚੱਲਿਆ? ਉਹਦੇ ਮੈਂ ਚੱਲਿਆ ਆਪਣੀ ਮੰਜ਼ਿਲ 'ਤੇ ਜਾ ਰਿਹਾ, ਫਿਰ ਇੱਥੇ ਕਿਉਂ ਬੈਠਾ? ਮੈਂ ਥੋੜ੍ਹਾ ਦਮ ਮਾਰਦਾ, ਤੂੰ ਕੀ ਕਰਨ ਲਿਆ? ਕਹਿੰਦਾ ਮੈਂ ਇੱਥੇ ਮੱਛਰ ਖਾਨਾ। ਕਹਿੰਦਾ ਚੱਲ, ਉਹ ਇੱਥੇ ਐਵੇਂ ਤਗੜੇ ਖੂਹ 'ਚ ਵੜਿਆ ਵਾ, ਚੱਲ ਤੈਨੂੰ ਖੁੱਲ੍ਹੇ ਮਾਨਸ ਰੋਵਰ 'ਤੇ ਲੈ ਕੇ ਜਾਵਾਂ, ਤੂੰ ਦੇਖ ਕੇ ਹੈਰਾਨ ਹੋ ਜਾਏਗਾ। ਕਹਿੰਦਾ ਕਿੱਥੇ ਲੈ ਕੇ ਜਾਏਗਾ? ਜਿੱਥੇ ਮੈਂ ਜਾਣਾ ਚੱਲ ਤੈਨੂੰ ਮੇਰੇ ਨਾਲੇ ਲੈ ਚੱਲਣਾ, ਦੋਸਤ ਜੋ ਬਣ ਗਏ। ਹੁਣ ਉਹ ਕਹਿੰਦਾ ਉਹਨੂੰ, ਕਹਿੰਦਾ ਤੇਰਾ ਮਾਨ ਸਰੋਵਰ ਕਿੱਦਾਂ ਦਾ ਹੈ, ਕਿੰਨੀ ਕੁ ਚੌੜਾ ਲੰਮਾ ਹੈ? ਕਹਿੰਦਾ ਬਹੁਤ ਲੰਮਾ ਚੌੜਾ ਹੈ, ਤੇ ਡੱਡੂ ਨੇ ਟਪੂਸੀਆਂ ਮਾਰੀਆਂ ਤਿੰਨ, ਚੌਥੇ ਹਿੱਸਾ ਖੂਹ ਦਾ ਤੈਅ ਕੀਤਾ ਪਾਣੀ ਦਾ। ਕਹਿੰਦਾ ਇੰਨਾ ਕੁ ਹੈ? ਕਹਿੰਦਾ ਨਹੀਂ ਨਹੀਂ, ਆ ਕੀ ਕਰ ਲਿਆ, ਉਹ ਤਾਂ ਬਹੁਤ ਵੱਡਾ ਹੈ। ਦੋ ਚਾਰ ਟਪੂਸੀਆਂ ਹੋਰ ਮਾਰੀਆਂ, ਅੱਧ ਤੱਕ ਚਲਾ ਗਿਆ। ਕਹਿੰਦਾ ਇੰਨਾ ਕੁ ਹੈ ਮਾਨ ਸਰੋਵਰ? ਕਹਿੰਦਾ ਯਾਰ ਮੈਂ ਕੋਲ ਕਿਉਂ ਕਰਦਾ, ਤੂੰ ਮੇਰੇ ਨਾਲ ਚੱਲ, ਤੈਨੂੰ ਮੈਂ ਦਿਖਾਉਣਾ ਕੀ ਹੈ ਕੀ ਹੈ। ਚੌਥੀ ਸਟੈਪ 'ਚੋਂ ਇੱਕ ਕੰਧ ਤੋਂ ਤੁਰ ਕੇ ਸਾਲਾ ਮਾਰਦਾ ਮਾਰਦਾ ਦੂਜੀ ਕੰਧ ਕੋਲ ਪਹੁੰਚ ਗਿਆ, ਹੈ ਕੁਛ ਨਹੀਂ ਸੀ, ਉੱਥੇ ਪਹੁੰਚ ਗਿਆ। ਕਹਿੰਦਾ ਇੰਨਾ ਕੁ ਹੈ? ਕਹਿੰਦਾ ਯਾਰ ਤੂੰ ਚੱਲ ਤਾਂ ਸਹੀ। ਕਹਿੰਦਾ ਫਿਰ ਤੂੰ ਝੂਠ ਬੋਲਦਾ, ਇਹ ਤੋਂ ਵੱਧ ਹੋਰ ਕੋਈ ਵੀ ਚੀਜ਼ ਨਹੀਂ।